ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮਾਣੋਚਾਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ। ਤਿੰਨ ਪਸ਼ੂ ਦਿਖਾਵਾਂਗੇ ਦੋਸਤੋ ਅੱਜ ਤੁਹਾਨੂੰ ਇਸ ਘਰੋਂ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀਗੀ, ਅੱਜ ਦੂਜੀ ਵੀਡੀਓ ਆਪਣੀ ਇਸ ਘਰ ਤੋਂ, ਠੀਕ ਹੈ ਜੀ। ਅਤੇ ਸੇਲ ਪਰਚੇਜ ਦਾ ਕੰਮ ਕਰਦਾ ਵੀਰ, ਉਸਨੂੰ ਆਉਂਦੇ ਰਹਿੰਦੇ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਇੱਕ ਦੋਸਤੋ ਬਿਲਕੁਲ ਸੱਜਰ ਸਾਹਮਣੇ ਤੁਸੀਂ ਇਹ ਮੱਝ ਦੇਖ ਰਹੇ ਜੇ, ਸੱਜਰ ਸੂਣ ਵਾਲੀ ਹੈ, ਗਾਂ ਤਿਆਰੀ ਵਾਲੀ ਹੈ, ਠੀਕ ਹੈ ਜੀ। ਇੱਕ ਤੋਕੜ ਕੱਬੜ ਦਿਖਾਵਾਂਗੇ ਤੁਹਾਨੂੰ, ਇੱਕ ਬੈੜ ਦੂਜਾ ਸੁਬਹ ਸੂਣੀ ਹੈ, ਹਜੇ 20-25 ਦਿਨ ਕੱਚੀ ਆ। ਇਹ ਤਿੰਨ ਪਸ਼ੂ ਆ ਦੋਸਤੋ, ਤਿੰਨੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਤਰਨ ਤਾਰਨ ਸਾਹਿਬ ਤੋਂ ਦੋਸਤੋ ਕੋਈ 12-13 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਮਾਣੋਚਾਲ, ਠੀਕ ਆ ਜੀ। ਇਸੇ ਸੜਕ ਦੇ ਉੱਪਰ ਸ਼ਿਵਾਜਪੁਰ ਪਿੰਡ ਆਉਂਦਾ, ਅਤੇ ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਗੱਲਬਾਤ। ਆ ਜਾਓ ਜੀ। ਦੋ ਮੱਝਾਂ ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਆ ਗਈ ਆ, ਠੀਕ ਹੈ ਜੀ। ਠੀਕ ਹੈ ਜੀ। ਵੱਡੀ ਆ ਕੱਦ ਪੂਰੇ ਦਾ ਲੇਵੇ ਦਾ ਸਟਰਕਚਰ ਦੱਸਣ ਡਿਆ, ਬਣਤਰ ਦੱਸਣ ਡਈ ਆ, ਜਿੰਨਾ ਕੁ ਅੱਗੇ ਉਹਨੇ ਪਿੱਛੇ ਬਣਾ ਕੇ ਤਿਆਰ ਕਰਨਾ। ਠੀਕ ਹੈ ਜੀ, ਸੋਹਣੀ ਬਣੂਗੀ। ਤੇ ਹੁਣ ਵੀ ਤਕਰੀਬਨ ਕਿੰਨੇ ਕੁ ਦਿਨ ਪਏ ਜਿਸ ਨੂੰ? ਹਾਲੇ ਵੀਰ ਜੀ 10 ਕੁ ਦਿਨ ਲੈ ਜੂ। 10 ਕੁ ਦਿਨ? ਹਾਂਜੀ। ਨਾ ਦੋਸਤੋ 10 ਕੁ ਦਿਨ ਹਜੇ ਪੇਂਟਿੰਗ ਆ, ਠੀਕ ਹੈ ਜੀ। 10 ਕੁ ਦਿਨ ਹਜੇ ਪਏ ਆ ਸੂਟ ਦੇ ਵਿੱਚ। ਇੱਧਰੋਂ ਇੱਕ ਬਹਿਣੀ ਵਾਲੀ ਬਾਈ ਟੋਪਾ ਤੁਹਾਨੂੰ ਇੱਧਰੋਂ ਥਾਣ ਦਿਖਾ ਦਿੰਦੇ ਹਾਂ ਤਸਾਦੀ ਦੇ ਨਾਲ, ਠੀਕ ਹੈ। 10-12 ਕੁ ਦਿਨ ਆਈਡੀਆ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ, 10-12 ਕੁ ਦਿਨ ਹਜੇ ਮਿਲ ਜੂਗੀ, ਠੀਕ ਹੈ। ਤੁਸੀਂ ਧਿਆਨ ਰੱਖ ਕੇ ਜਾਂ ਬਿਲਕੁਲ ਵਿਧਨ ਰੱਖ ਕੇ ਆ ਸਕਦੇ ਜੇ ਵੀ ਵੱਡੇ ਕੱਦ ਬਹੁਤ ਵਿੱਚ ਆ, ਪੂਰੀਆਂ ਤਸੱਲੀਆਂ ਦਿਨ ਖੁੱਲੇ ਡੁੱਲੇ ਲੈ ਜਾਣੇ, 10 ਲੈ ਜੇ, 12 ਲੈ ਜੇ, ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਤੋੜ ਕੇ ਦਿਖਾਉਂਦੇ ਆ। ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਤੇ ਥੋੜੀ ਜਿਹੀ ਵੀਰਾਂ ਦਾ ਵੀ ਸਾਂਭ ਸੂੰਭ ਵਾਲੇ ਪਾਸੇ ਥੋੜੀ ਜਿਹੀ ਨਰਮ ਜੀ ਰਹਿ ਗਈ ਆ, ਬਾਕੀ ਕਦ ਕਾਠ ਢਾਂਚਾ ਢੋਚਾ ਤੁਸੀਂ ਇਸ ਮੱਝ ਦਾ ਦੇਖ ਕੇ ਚੈੱਕ ਕਰੋ।
ਜਾਓ ਖੋਲੋ ਜੀ। ਬਾਕੀ ਪਿੱਛੇ ਪੁੱਛੇ ਦੀ ਕੋਈ ਸਮੱਸਿਆ ਤਾਂ ਨਹੀਂ ਹੈਗੀ? ਲਓ ਜੀ ਠੀਕ ਹੈ, ਪਖਾਲਾ ਪਖੂਲਾ ਜੀ ਦੋਸਤੋ ਤਿਆਰ ਕਰਦੀ ਹੈ ਠੀਕ ਆ। ਵੈਸੇ ਦਸਾਂ ਅੱਠਾਂ ਦਿਨਾਂ ਦੇ ਵਿੱਚ ਤੁਸੀਂ ਆਈਡੀਆ ਲਾ ਲਿਓ ਵੀ ਬਣੂਗੀ ਪੂਰਾ ਠੀਕ ਆ ਥੱਲਿਓ। ਅਜੇ ਕੀ ਡਿਮਾਂਡ ਕਰਦਾ ਵੀਰ ਜਗਦੀਪ ਸਿੰਘ ਜੀ? ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, ਭਾਂ ਇਹਦਾ 1-30 ਕਰ ਲਈਏ, ਭਾਂ 35 ਕਰ ਲਈਏ, 1-10 ਦੀ ਦੇ ਦਾਂਗੇ। 1-10 ਦੀ ਦੇ ਦਾਂਗੇ। 1-10 ਦੀ? ਹਾਂਜੀ। ਹੋਰ ਕਰ ਦਈਏ ਮਾਨ ਤਾਂ ਥੋੜ੍ਹਾ ਬਹੁਤਾ ਹੁੰਦਾ, ਵੇਖ ਲਓ ਤੁਸੀਂ ਫਿਰ ਕਰ ਦਿਓ। ਕਰ ਦਿਓ ਚੰਗੀ, ਮੈਂ ਅੱਜ ਕੋਈ ਸ਼ੱਕ ਹੀ ਨਹੀਂ ਹੈਗਾ, ਹੋਰ ਕਰ ਦਿਓ ਜੋ ਤੁਸੀਂ ਖੁਸ਼ੀ ਨਾਲ ਕਰ ਦਿਓ ਜੋ। ਠੀਕ ਹੈ ਜੀ, ਹਾਂਜੀ ਲਓ ਦੋਸਤੋ 1,10,000 ਅਤੇ 1,10,000 ਦੇ ਵਿੱਚੋਂ ਵੀਰ ਦਾ ਮਾਨ ਤਾਨ ਕਰਾਂਗੇ। ਬਾਕੀ ਅੱਗੇ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਆਪਦਾ ਤਸੱਲੀ ਕਰ ਲਿਓ ਠੀਕ ਹੈ ਜੀ। ਅਤੇ ਦੁੱਧ 15+15-16 15-16 'ਤੇ ਚੱਲਣ ਵਾਲੀ ਆ, ਅਤੇ ਉਹ ਵਹਾਂ ਵਹਾਨੇ ਦਾ ਬਿਲਕੁਲ ਜਿਹੜਾ ਲੇਵੇ ਦਾ ਸਟਰੈਕਚਰ ਹੀ ਦੱਸਣ ਡਿਆ ਵੀ ਦਿਨ ਜੇਕਰ 8-10 ਕੱਢ ਗਈ ਤਾਂ ਫਿਰ ਕਰਮ ਵਾਲੀ ਦਾ ਪਤਾ ਪਿੱਛੋਂ ਲੱਗ ਜੂਗਾ ਵੀ ਹੈ ਕੀ ਸ਼ਾਇਆ ਠੀਕ ਹੈ ਜੀ। ਅਜੇ ਢਿੱਲ ਢੁੱਲ ਬਹੁਤ ਜ਼ਿਆਦਾ ਹੈ ਲੇਵੇ ਦੇ ਵਿੱਚ, ਅਤੇ ਅੱਧੇ ਉਹ ਅੱਧ ਬਣੀ ਹੈ ਜੇ ਕਰਮ ਵਾਲੀ ਠੀਕ ਹੈ। ਅਜੇ 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂੰਗੀ। ਸਿੰਗਲ ਹੱਡੀ ਦੇ ਵਿੱਚ ਆ ਕੱਦ ਕੁੱਦ ਪੂਰਾ ਉੱਚਾ ਵੱਡਾ, 1,10,000 ਦੇ ਵਿੱਚੋਂ ਮਾਨਤਾ ਹੋ ਜੂਗਾ। ਬਾਕੀ ਛੋਟ ਛਾਪਾ ਖੁੱਲ੍ਹਾ ਹੋ ਜੂਗਾ, ਕੋਈ ਭਰਾ ਫੋਨ ਤੁਸੀਂ ਕਰ ਲਿਓ, ਜਿੱਥੇ ਵੀ ਤਹਿ ਪੈਂਦੀ ਹੋਈ ਬਿਠਾ ਲਿਓ ਠੀਕ ਹੈ ਜੀ, ਖੁੱਲ੍ਹਾ ਮਾਨਤਾਨ ਕਰ ਦੂਗਾ ਵੀਰ। ਅਤੇ ਬਾਕੀ ਚਾਰ ਥਾਂ ਨਾਲ ਚਾਰੇ ਥਾਂ ਟਿੱਪਣ ਟੁੱਪਣ ਓਕੇ, 1 ਨੰਬਰ ਓਕੇ। ਚਵਾਈ ਚਵੀ ਮੈਂ ਮੋਗੇ ਵਰਗੀ ਕੋਈ ਗੱਲਬਾਤ ਪਤਾ ਲੱਗਦਾ ਮੈਂ ਚਾਹੁੰਦਿਆਂ ਦੇ ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਅੱਛਾ ਬਾਈ ਜੀ ਇੱਧਰ ਆ ਜਾਈਏ 2nd ਨੰਬਰ 'ਤੇ, ਆਹ ਜਿਹੜੀ ਆਪਣੇ ਕੋਲ ਮੱਝ ਖੜੀ ਹੈ ਇਹ ਝੋਟੀ ਪਹਿਲਾਂ ਸੁਬਹ ਸਹੀ ਦੂਜੇ ਸੁਬਹ ਟੋਕਣ ਤੋਂ ਬਣਿਆ, ਦੂਜਾ ਸੁਬਹ ਸੋਨਾ ਇਹ ਪੱਕ ਕੇ ਬਣੀ ਸੀਗੀ। ਆ ਪੱਕ ਕੇ ਥੋੜੀ ਬਣੀ ਪੁਖਾਉਂਦੀ ਆ ਸੂਗਿਆਂ ਦੇ ਵਿੱਚ ਤਾਂ ਹੈਗੀ ਹੈ ਨਾ, ਨਹੀਂ ਤਾਂ ਦੂਜੇ ਸੁਬਹ ਸੋਨਾ ਨੇ ਦੂਜਾ ਸੁਬਹ ਸੋਨਾ। ਹਾਂਜੀ ਚੰਗੀ ਮੈਂ ਰਾਜੀ ਹੈ। ਲਓ ਜੀ ਟੋਕੜ ਕੋ ਬਣਾ ਭਰਾਵੋ, ਵੀਰ ਦੱਸ ਰਿਹਾ ਵੀ ਪਹਿਲਾ ਸੂਬਾ ਦਾ ਵੀ ਸੂਈ ਹੈ, ਦੂਜੇ ਸੂਬੇ ਦੀ ਇਹ ਅੱਗੇ ਗੱਬਣਾ। ਕਿੰਨੇ ਮਹੀਨਿਆਂ ਦੀ ਗੱਬਣਾ ਇਹ? 5.5 ਮਹੀਨੇ 5.5 ਮਹੀਨਿਆਂ ਦੀ? ਲਓ ਜੀ 5.5 ਮਹੀਨਿਆਂ ਦੀ ਅੱਗੇ ਇਹ ਗੱਬਣਾ। ਅਤੇ ਹੁਣ ਦੁੱਧ ਇਸ ਵਕਤ ਕਿੰਨਾ ਚੱਲ ਰਿਹਾ? ਵਾਰੀ ਮਿਲਦੀ ਆ ਪਹਾੜੇ 'ਤੇ ਮਿਲਦੀ ਆ ਧਾਰ ਲੈ ਕੇ, ਅਤੇ ਦੁੱਧ ਇਸ ਲਈ ਹੋਊਗਾ ਜਾਂ 6 ਕਿਲੋ 5.5 ਪੱਕਾ ਹੋਊਗਾ। ਠੀਕ ਹੈ ਜੀ। ਹਾਂਜੀ 5.5 ਜਿਹੜੇ ਇੱਕੋ ਟਾਈਮ ਮਿਲਦੀ ਹੈ, ਇੱਕ ਟਾਈਮ ਮਿਲਦੀ ਸ਼ਾਮ ਦੇ ਟਾਈਮ ਮਿਲਦੀ ਹੈ, ਝੋਨੇ ਝਾਨੇ ਦਾ ਕਰਕੇ ਨਾ ਇੱਕ ਟਾਈਮ ਹੋ ਗਈ ਹੈ ਥੋੜ੍ਹੀ। ਠੀਕ ਹੈ ਜੀ। ਲਓ ਦੋਸਤੋ 8 ਪੈਰੀ ਮਿਲਦੀ ਹੈ ਠੀਕ ਹੈ ਜੀ, ਇੱਕ ਟਾਈਮ ਮਿਲਦੀ ਹੈ 5.5 ਕਿਲੋ ਦੁੱਧ, ਅਤੇ ਹੈ ਵੀ 5.5 ਮਹੀਨੇ ਦੀ ਗੱਬਣ, 5.5 ਮਹੀਨੇ 5.5 ਮਹੀਨੇ ਦੀ ਪੱਕੀ ਗਰੰਟੀ ਨਾਲ ਗੱਬਣ ਹੈ। ਠੀਕ ਹੈ। ਬਾਕੀ ਚੋਣ ਚਣ ਥਣਾ ਥੋੜ੍ਹਾ ਪੂਰੀ ਓਕੇ ਆ ਠੀਕ ਹੈ ਜੀ, ਗਰੰਟੀ ਫੁੱਲ। ਠੀਕ ਹੈ। ਲਓ ਦੋਸਤੋ ਫੁੱਲ ਗਰੰਟੀ ਵੀਰ ਦੇ ਰਿਹਾ ਵੀ ਬਿਲਕੁਲ 1 ਨੰਬਰ ਚਵਾਈ ਆ, 5.5 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ, ਚੰਗੀ ਭਾਲੇ 'ਤੇ ਮਿਲਦੀ ਹੈ ਠੀਕ ਹੈ ਜੀ, ਠੰਡੀ ਧੀਰੀ ਆ, ਸੀਲ ਸਲਾਗਤ ਪੂਰੀ ਦੱਸਣ ਡਏ ਆ। ਬਾਕੀ ਆਹ ਤੁਹਾਡੇ ਸਾਹਮਣੇ ਆ ਭੂਰ ਛੱਟਾ ਕਿਸੇ ਥਾਂ ਦੇ ਵਿੱਚ, ਕੋਈ ਗੱਲ ਹੀ ਨਹੀਂ ਇਹ। ਠੀਕ ਹੈ ਜੀ, ਮੋਗੇ ਵਰਗੀ ਚਾਹੀਦੀ। ਠੀਕ ਹੈ। ਜਾਓ ਵੀਰ ਵੀ ਖੁੱਲ੍ਹ ਕੇ ਬੜਾ ਤੋੜ ਕੇ ਦਿਖਾਈਏ। ਲਓ ਦੋਸਤੋ 5.5 ਹੀ ਦੁੱਧ ਆ ਅਤੇ 5.5 ਮਹੀਨੇ ਦੀ ਗੱਬਣ ਆ। ਸੋ ਕਿਸੇ ਭਰਾ ਨੇ ਆਪਣੀ ਚੈੱਕ ਕਰਾਉਣੀ ਆ, ਤਸੱਲੀ ਕਰਾਉਣੀ ਆ, ਉਹ ਤੁਹਾਡਾ ਹੱਕ ਬਣਦਾ, ਜ਼ਿੰਮੇਵਾਰੀ ਬਣਦੀ ਹੈ, ਬੇਸ਼ੱਕ ਆਪਣੀ ਤਸੱਲੀ ਕਰਵਾਓ।
ਆਹ ਦੇਖੋ ਜੀ ਸੀਗਾ। ਸੋ ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ, ਅੱਗੇ ਦੂਜੇ ਸੂਬੇ ਦੀ ਇਹ ਗੱਬਣ। ਠੀਕ ਹੈ ਜੀ, ਆਹ ਚਿਹਰਾ ਮੋਹਰਾ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਫੇਸ ਕੁਆਲਿਟੀ ਤੋਂ। ਆਹ ਦੇਖੋ ਜੀ, ਆਹ ਤੋਰ ਲਓ ਵੀ, ਬਣੀ ਲੱਗਦੀ ਉਮਰ ਵਾਲੇ ਪਾਸਿਓ ਤੇ। ਠੀਕ ਹੈ ਜੀ, ਅਤੇ ਦੂਜਾ ਸੂਬਾ ਦੋਸਤੋ ਇਹ ਅੱਗੇ ਗੱਪਣ ਆ, ਦੂਜੇ ਸੂਬੇ ਦੀ ਸਮੂਹ ਵੀ, ਅਤੇ 60,000 ਮੁੱਲ ਕੀਤਾ, 60,000 ਦੇ ਵਿੱਚੋਂ ਮਾਨ ਤੁਹਾਨੂੰ ਹੋਜੂਗਾ। ਠੀਕ ਹੈ ਜੀ, ਅਤੇ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਵੀਰ, ਬਾਕੀ ਜਿਹੜੇ ਵੀਰ ਨੇ ਖੇਡਣੀ ਆਪਾਂ ਘਰੇ ਜਾ ਕੇ, ਪਰ ਨਾ ਆਪਾਂ ਮੂੰਹ ਨਾ ਸਿਫਤ ਕਰੀ ਜਾਈਏ, ਜਿੰਨੀ ਮਰਜ਼ੀ ਲੋਕ ਕਰੀ ਜਾਂਦੇ ਉਹ ਗੱਲ ਨਹੀਂ ਹੈਗੀ, ਪਤਾ ਲੱਗਣਾ ਰਿਕਾਰਡ ਆ ਉੱਥੇ ਜਾ ਕੇ ਜਿਹੜਾ ਵੀਰ ਵਰਤੂਗਾ ਨਾ, ਤੇਰੀ ਪਾ ਲੱਗੇ ਕਿੱਦਾਂ ਦੀਆਂ ਝੋਟੀਆਂ। ਹਾਂ, ਉਹ ਮੱਝ ਤਾਂ ਬਹੁਤ ਰਿਕਾਰਡ ਆ ਦੁੱਧ ਵਾਲੀ ਆ। ਠੀਕ ਹੈ ਜੀ, ਅੱਛਾ ਭਰਾ ਇੱਧਰਲੇ ਪਾਸੇ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਇੱਕ, ਇਹ ਵਸ਼ੀ ਇਹ ਪਹਿਲਾ ਸਵੇਰ ਥੋੜੀ ਦੂਜੇ ਸਵੇਰ ਸੁਣਾ ਨੇ। ਅੱਛਾ, ਦੱਸੀ ਆ ਲਿਆਂਦੀ ਕੱਲ ਪਰਸਾਂ, ਹੌਲੀ ਹੈ ਹਨਾ, ਹੌਲੀ ਆ। ਹਾਂ, ਤੇ ਇਹ ਕੋਈ ਭੈਣ ਭਰਾ ਸਾਹਮਣੇ ਲਾ ਦੇ ਚੰਗੀ ਵਸ਼ੀ ਆ, ਉਹਦਾ ਮਰੀਜ਼ ਵਾਲੀ ਆ, ਕੋਈ ਗੱਲ ਨਹੀਂ ਆ, ਸਾਹਮਣੇ ਵਾਲੀ। ਕਿੰਨੇ ਮਹੀਨੇ ਦੀ ਗੱਬੜ ਇਹ? ਇਹਦੇ 20 ਦਿਨ ਰਹਿੰਦੇ ਆ। 20 ਦਿਨ ਰਹਿ ਗਏ? ਹਾਂਜੀ। ਅੱਛਾ ਜੀ, 20 ਦਿਨ ਰਹਿੰਦੇ। ਠੀਕ ਹੈ, ਪੱਕਾ ਸ਼ੋਰ 20 ਦਿਨ ਆ ਵੀ ਕੋਈ ਇਹਨਾਂ ਦੇ ਬਾਅਦ ਜਾ ਕੇ 2-4 ਮਹੀਨੇ ਸੂਵੇ ਨਾ? ਨਾ ਨਾ, 20 ਦਿਨ ਰਹਿੰਦੇ ਪੂਰੇ, ਆ ਲਾਏ ਪਈ ਵਸ਼ੀ। ਠੀਕ ਹੈ ਜੀ, ਲਓ ਵੈਸੇ ਦੋਸਤੋ ਨਰਮ ਆ ਵਸ਼ੀ, ਹੌਲੀ ਕਰਕੇ ਮਹਿਸੂਸ ਨਹੀਂ ਕਰਾਉਂਦੀ ਕਿ। ਠੀਕ ਹੈ ਜੀ, ਅਤੇ ਬਾਕੀ 20 ਦਿਨ ਕਈ ਵਾਰ ਨਰਮ ਨੋਰਮਲ ਘਰ ਦੇ ਵਿੱਚੋਂ ਪਸ਼ੂ ਨਿਕਲਦੇ ਆ ਵੀ ਹੱਥ ਫੱਲਾ ਨਹੀਂ ਇੰਨਾ ਵੱਜਦਾ ਗਾ, ਅਤੇ ਫਿਲਹਾਲ ਇਹਨਾਂ ਵੀਰਾਂ ਦਾ ਸੇਲ ਪਰਚੇਜ ਦਾ ਕੰਮ ਆ, ਵਪਾਰ ਦਾ ਕੰਮ ਆ। ਅੱਗੋਂ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਅਤੇ ਭਰ ਲੂਗਾ ਵਸ਼ੀ ਨੂੰ। ਠੀਕ ਹੈ ਜੀ, ਬਾਕੀ ਵਸ਼ੀ ਤੁਹਾਡੇ ਸਾਹਮਣੇ ਦੂਜਾ ਸੁਬਾਹ ਸੁਣੂਗਾ। 20 ਦਿਨ ਆਈਡੀਆ ਮੰਨ ਕੇ ਤੁਸੀਂ ਸੰਗਤ ਕਰਨ ਤੋਂ ਪੂਰਾ ਲੰਬਾ ਓਕੇ ਬਸ਼ੀ। ਹਾਂ ਜੀ, ਨੋਰਮਲ ਥੋੜਾ ਜਿਹਾ ਲਾਉਣਾ ਲੂਣਾ ਜਿਹਾ ਸਟਾਰਟ ਕੀਤਾ, ਉਹ ਜੀ ਨਹੀਂ ਆ ਬਸ਼ੀ। ਲਓ ਜੀ, ਆ ਜੀ ਵੈੜਾ ਦੋਸਤੋ, ਦੂਜਾ ਸੂਬਾ ਸੁਣੀ ਹੈ, 20 ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਠੀਕ ਹੈ, ਠੀਕ ਹੈ। ਤੇ ਕੀ ਇਹਦੀ ਚੰਗੀ ਵਸ਼ੀ ਚਾਰੂ ਆਵੇ, ਤੂੜੀ ਖਾਈ ਜਾਂਦੀ ਇਹਨੇ ਭਰ ਜਣਾ, ਕੋਈ ਸਾਹਮਣ ਵਾਲਾ ਹੈ ਨਾ ਵੀਰ, ਚੰਗੀ ਵਸ਼ੀ। ਠੀਕ ਹੈ ਜੀ, ਦੇਵਾਂਗੇ ਕਿੰਨੇ ਦੀ? ਵੇਖ ਲਓ ਜਿੰਨੇ ਚੰਗੀ ਲੱਗਦੀ ਦੇ ਦਈਏ। ਦੱਸੋ ਤੁਸੀਂ ਮੁੱਲ, ਜੋ ਮਰਜ਼ੀ ਕਰਾਈ ਜਾਈਏ, ਇਹਨੂੰ ਆਪਾਂ 20,000 ਦਿੰਦਾ। 20,000 ਰੁਪਏ? ਹਾਂ। ਅੱਛਾ ਜੀ, ਬਾਕੀ ਹੋਰ ਮਾਨ ਤਾਨ ਕਰਦਾ, 2,000 ਛੱਡਦਾ, 18,000 ਦੀ। ਠੀਕ ਹੈ, 18,000 ਦੀ ਦੋਸਤੋ ਇਹ ਮੱਛੀ ਮਿਲ ਜੂਗੀ ਤੁਹਾਨੂੰ।
120 ਦਿਨ ਹਜੇ ਖੜਦੀ ਹੈ, ਠੀਕ ਹੈ ਜੀ, 20 ਦਿਨ ਲੈ ਜੂ ਜੀ, ਵੈਸੀ ਸਾਹਮਣ ਵਾਲੀ ਹੈ, ਚੰਗੀ ਬਣੂਗੀ ਵੀ ਚੰਗੀ। ਹਾਂ ਜੀ ਹਾਂ ਜੀ, ਕੋਈ ਸ਼ੁਕਰ ਨਹੀਂ, ਆਹੋ ਜੀ ਕੋਈ ਗੱਲ ਨਹੀਂ, ਮੈਂ ਠੰਡੀ ਨਹੀਂ। ਠੀਕ ਹੈ ਜੀ, ਤਾਂ ਦੱਸੋ ਤਿੰਨ ਨਾਗ ਨੇ ਜਿਹੜੇ ਅੱਜ ਬਤਾਊ ਹੈ, ਇੱਕ ਤੋਕੜ ਗੱਬਣ ਮੱਝ ਅਤੇ ਇੱਧਰ ਇੱਕ ਜਿਹੜੀ ਤੁਹਾਨੂੰ ਬਿਲਕੁਲ ਸੱਜਰ ਮੱਝ ਦਿਖਾਈ ਹੈ, ਠੀਕ ਹੈ ਜੀ, ਚੰਗੇ ਮਿਲਕ ਰਿਕਾਰਡ ਵਾਲੀ ਦੱਸ ਰਿਹਾ ਮੈਂ। ਅਤੇ ਬਾਕੀ ਦੋਸਤੋ ਜਦੋਂ ਤੱਕ ਪਸ਼ੂ ਫੋਕੂਗਾ ਉਦੋਂ ਬਿਲਕੁਲ ਸਾਹਮਣੇ ਤੁਹਾਡੇ ਆ ਜਾਣਾ, ਠੀਕ ਹੈ। ਅਤੇ ਚੰਗੇ ਸੋਹਣੇ ਹਵਾਨੇ ਨੇ ਇਹਦੇ ਵਿੱਚ, ਇਹ ਦੋਸਤੋ ਤੀਜਾ ਸੁਬਹ ਸੋਣੀ ਹੈ, ਠੀਕ ਹੈ। ਅਤੇ ਇੱਕ ਨੰਬਰ ਵੀਰ ਕਰਿਓ ਸਾਂਝੇ ਆਪਣੇ ਰਾਜਵੀਰ ਜੀ, ਇਹ ਮੈਂ ਕੋਈ ਭਾਵੇਂ ਸੂਈ ਵੀ ਲੈ, ਕੋਈ ਸੌਦਾ ਕਰਕੇ ਸੂਈ ਵੀ ਉਸ ਹਿਸਾਬ ਨਾਲ ਲੈ ਜੇ, ਆਪਾਂ ਉਸ ਹਿਸਾਬ ਨਾਲ ਰੇਟ ਲੈ ਲਾਂਗੇ ਵੀਰ ਤੋਂ, ਇਹਦੀ ਫੁੱਲ ਗਰੰਟੀ ਫੁੱਲ ਚਵਾ ਕੇ ਦੇਵਾਂਗੇ, ਠੀਕ ਹੈ। ਕੋਈ ਆਪਾਂ ਨੂੰ ਕਾਹਲੀ ਨਹੀਂ ਆ, ਤੇ ਚੱਲ ਉੱਦਾਂ ਪਾਤੀ ਵੀਰ, ਠੀਕ ਹੈ, ਕੋਈ ਇਹੋ ਜਿਹਾ ਚ ਕੋਈ ਕਮੀ ਨਹੀਂ ਹੈਗੀ। ਹਾਂਜੀ, ਫੋਨ ਨੰਬਰ ਵੀਰ 77106 4547। ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ, ਇੱਕੋ ਨੰਬਰ ਚੱਲਦਾ, ਠੀਕ ਹੈ। ਹਾਂਜੀ, ਮੈਂ ਦੱਸੋ ਇਹ ਨੰਬਰ ਵੀਰ ਤਾਂ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ, ਅਤੇ ਮਾਨੋ ਚਾਲ ਤੁਸੀਂ ਖਾਸ ਵਿਜਿਟ ਕਰਨੀ ਆ, ਠੀਕ ਹੈ, ਨੇੜੇ ਪਿੰਡ ਡਾਲੇਗਾ, ਪਿੰਡ ਵੀ ਥੋੜ੍ਹੀ ਦੂਰੀ 'ਤੇ ਆ, ਅਤੇ ਤਰਨ ਤਾਰਨ ਸਾਹਿਬ ਤੋਂ ਜਿਹੜੀ ਦੋਸਤੋ ਇੱਕ ਸੜਕ ਨਿਕਲਦੀ ਆ ਜਿਹੜੀ ਦਿਆਲਪੁਰਾ ਅਤੇ ਭਿੱਖੀਵਿੰਡ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਮਾਨੋ ਚਾਲ ਆਉਂਦਾ, ਕੋਈ 12-13 ਕਿਲੋਮੀਟਰ ਦੀ ਦੂਰੀ ਆ ਸਾਰੀ ਤਰਨ ਤਾਰਨ ਸਾਹਿਬ ਤੋਂ। ਅਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।